ਟਰੱਕ ਡਰਾਈਵਰ ਨੇ ਕਦੀ ਦੱਸਿਆ ਕਿ ਉਹ ਮਹੀਨੇ 'ਚ ਕਿੰਨੇ ਕਮਾ ਲੈਂਦਾ? ਨਹੀਂ। ਜੇ ਨਹੀਂ ਦੱਸਿਆ ਤਾਂ ਵੀਡੀਓ ਜ਼ਰੂਰ ਦੇਖਿਓ। ਟਰੱਕ ਦੀ ਇਨਕਮ ਦੱਸਿਓ ਤਾਂ ਡਿਪੈਂਡ ਕਰਦਾ ਕਿ ਤੁਸੀਂ ਟਰੱਕ ਕਿੰਨਾ ਚਲਾਉਂਦੇ ਹੋ ਤੇ ਚਲਾ ਕਿੱਧਰ ਨੂੰ ਰਹੇ ਹੋ, ਤੇ ਮੈਟਰ ਇਹ ਵੀ ਕਰਦਾ ਕਿ ਤੁਹਾਨੂੰ ਪੇ ਕਿੰਨੇ ਸੈਂਟ ਮਿਲਦੀ ਹੈ। ਮੈਂ ਚਲਾਉਣਾ ਟਰੱਕ ਕੈਨੇਡਾ ਤੇ US ਨੂੰ ਵੀ। ਅਬੇ ਜਲਦੀ ਬੋਲ, ਕੱਲ ਸਵੇਰ ਪਨਵੇਲ ਨਿਕਲਣਾ ਹੈ। ਤੇ ਗੱਲ ਕਰੀ ਇਨਕਮ ਦੀ ਤਾਂ ਟਰੱਕਰ ਮਹੀਨੇ ਦੇ ਵਿੱਚ 8 ਤੋਂ 10,000 ਡਾਲਰ ਕਮਾ ਲੈਂਦਾ ਹੈ। ਤੁਹਾਡੇ ਕੋਈ ਫਰੈਂਡ ਨੇ ਕੈਨੇਡਾ ਦੇ ਵਿੱਚ ਟਰੱਕ ਚਲਾਉਣਾ ਤਾਂ ਇਹ ਵੀਡੀਓ ਉਹਨੂੰ ਜ਼ਰੂਰ ਸ਼ੇਅਰ ਕਰਿਓ।